नमस्कार, आप देख रहे हैं हरियाणा न्यूज एक्सप्रेस और मैं हूं आपके साथ दिशा। आइए रुख करते हैं इस वक्त की बड़ी खबर की ओर। कुछ दिन पहले अमृतसर गुमटाला बाईपास के पास एक व्यक्ति ने ज्ञानचंद पर लूट के इरादे से हमला किया था और उन्हें कुछ लोगों ने अपनी लूट का शिकार बनाया था। इसका खुलासा अब घायल व्यक्ति की ओर से किया जा रहा है। प्रेस कॉन्फ्रेंस के दौरान घायल व्यक्ति ज्ञानचंद ने बताया कि उन पर लूट के इरादे से नहीं बल्कि हत्या के इरादे से हमला किया गया था। 7 अगस्त 2024 को गुमटाला पुल के पास उन पर जसप्रीत सिंह और उसके साथियों ने तेज धार हथियारों से हमला किया था। उनके गले से सोने की चैन और नकदी लूटी गई थी। उन्होंने कहा कि अगर राहगीरों ने हमलावरों को नहीं रोका होता तो उनकी मौत निश्चित थी। ज्ञानचंद ने कहा कि उन पर हुए हमले के पीछे बड़ी साजिश है। इस दौरान क्या कुछ कहा ज्ञानचंद ने आप खुद ही सुन लीजिए। अमृतसर से हमारे संवाददाता नरेंद्र सेठी की रिपोर्ट। की नाम है जी थोड़ा जी? मेरा नाम ज्ञानचंद है, पिता नेम बहादुर सिंह। मैं 7 अगस्त नूं मैं मलकम तो घर नूं आ रहा हूँ और गुमटाले पुल लागे मेरा उत्थे मलकातला हमला होया, जिदे करके मैनू मतलब बहुत गुजियां सट्टां लगियां और मैनू पूरी तरह मारन की कोशिश की, पर मैनू ये नहीं पता कि मेरे उत्ते हमला क्यों किया गया। और मैं चाहना वा क्योंकि जिन्हें भी मतलब कि पिछले मतलब मैनू लगता कि जरा अपना उत्थे ठेकेदार है सिकंदर है ही जरा पहला काम करता है और उन्हों का बेटा ललित और बेटा मतलब कि वाशु सिकंदर ये तीनों उत्थे है ही मौजूद है जो मैं वो तो फैक्ट्री तो निकलिया तो मैं शक है कि इन्होंने ही काम कराया। किन्ने बजे की वारदात? ਇਹ 5:15 ਦੇ ਬਾਅਦ ਤੋਂ 5:20 ਦੇ ਕਰੀਬ। ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ? 5 ਬੰਦੇ ਸੀ। ਉਹਨਾਂ ਦੇ ਕੀ ਜਾਣਦੇ ਤੁਸੀਂ ਇਹਨਾਂ? ਮੈਂ ਕੋਈ ਉਹਨਾਂ ਨੂੰ ਜਾਣਦਾ, FIR 'ਚ ਨਾਂ ਲਿਖਿਆ। ਹਾਂਜੀ, ਲੇਕਿਨ ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈ, ਲੇਕਿਨ ਮਤਲਬ ਫੋਟੋਆਂ ਤੋਂ ਪਤਾ ਲੱਗਦਾ ਕਿ ਮਤਲਬ ਕਿ ਵੀ ਹਾਂ ਵੀ ਇਹਨਾਂ ਨਾਂ ਮਤਲਬ ਮੇਨ ਹੈਗਾ ਜਸ ਜਿਹਨੇ ਮੇਰੇ ਉੱਤੇ ਮਤਲਬ ਕਿ ਤੇਜ਼ ਆਪਣਾ ਹਥਿਆਰ ਨਾਲ ਮੇਰੇ ਉੱਤੇ ਮਤਲਬ ਹਮਲਾ ਕੀਤਾ। ਬਾਕੀ ਨੇ ਮਤਲਬ ਕਿ ਮਾਰ ਕੁੱਟ ਕੀਤੀ, ਮੈਨੂੰ ਨਹੀਂ ਪਤਾ ਲੱਗਾ ਵੀ ਮਤਲਬ ਮੇਰੇ ਨਾਲ ਕੀ ਹੋ ਰਿਹਾ। ਦਾਤਰ ਨਾਲ ਦਾਤਰ ਇੱਕੋ ਦਾਤਰ ਹੀ, ਬਾਕੀ ਪਤਾ ਨਹੀਂ ਕੀ ਗਏ। ਮੈਂ ਤਾਂ ਬਸ ਇੰਝ ਹੀ ਹੋ ਗਿਆ, ਹੈਲਮਟ ਪਾਇਆ ਸੀ, ਬਸ ਮੇਰੇ ਉੱਤੇ ਵਾਰ ਕਰਦੇ ਗਏ। ਤੁਹਾਨੂੰ ਕਿੱਦਾਂ ਮਤਲਬ ਕਿ ਤੁਹਾਡੀ ਜਾਨ ਬਚੀ? ਬਸ ਇਹ ਮਤਲਬ ਮੈਂ ਕਹਿੰਦਾ ਵੀ ਉਹ ਰਾਹ ਗਿਰ ਰਹੇ ਉਹਨਾਂ ਦੀ ਬਰਦੌਲਤ ਨਾਲ ਮੈਂ ਬਚ ਗਿਆ। ਉੱਥੋਂ ਆਏ ਮਤਲਬ ਕਿ ਜਿਨ੍ਹਾਂ ਨੇ ਸਾਰੇ ਇਕੱਠੇ ਹੋਏ ਔਰ ਉਹਨਾਂ ਨੇ ਮਤਲਬ ਕਿ ਹਮਲਾਵਾਰ ਨੂੰ ਮਤਲਬ ਕਿ ਥੋੜ੍ਹਾ ਦਬਕਾ ਮਾਰਿਆ ਜਿਹਦੇ ਕਰਕੇ ਉਹ ਭੱਜ ਗਏ ਔਰ ਉਹਨਾਂ ਮੇਰੀ ਜਾਨ ਬਚਾ ਲਈ, ਤਾਂ ਮੈਨੂੰ ਜਾਨ ਤੋਂ ਉਹਨਾਂ ਨੇ ਮਾਰ ਹੀ ਸੁੱਟਣਾ ਹੈ। ਹਮਲੇ ਦੇ ਦੌਰਾਨ ਉਹ ਸਿਕੰਦਰ ਮੌਜੂਦ ਹੀ ਉੱਥੇ? ਹਮਲੇ ਉਹ ਉੱਥੇ ਹਮਲੇ ਦੌਰਾਨ ਨਹੀਂ ਹੈਗਾ ਜੀ ਕੋਈ। ਕੰਪਲੇਂਟ ਦਾ ਨਾਂ ਦਿੱਤਾ ਤੁਸੀਂ ਉਹਦਾ? ਹਾਂਜੀ, ਕੰਪਲੇਂਟ ਦੇ ਵਿੱਚੋਂ ਦਾ ਨਾਂ ਦਿੱਤਾ? ਨਹੀਂ। ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ? ਮੈਂ ਮਤਲਬ ਕਹਿੰਦਾ ਕਿ ਵੱਧ ਤੋਂ ਵੱਧ ਮਤਲਬ ਸਾਰਿਆਂ ਨੂੰ ਸਜ਼ਾ ਮਤਲਬ ਕਿ ਜਿੰਨੇ ਜਾਣ ਉਹਨਾਂ ਗ੍ਰਿਫਤਾਰ ਕੀਤਾ ਜਾਵੇ ਔਰ ਮਤਲਬ ਕਿ ਜਿਹੜਾ ਜਿਹਨੇ ਸ਼ਖਸ ਨੇ ਕਰਵਾਇਆ ਹੈ ਔਰ ਉਹਨੂੰ ਵੀ ਮਤਲਬ ਕਿ ਗ੍ਰਿਫਤਾਰ ਕਰਕੇ ਉਹਨੂੰ ਸਜ਼ਾ ਦਿੱਤੀ ਜਾਵੇ। ਕਾਨਫਰੰਸ ਕੀਤੀ ਜਾ ਰਹੀ ਹੈ, ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਕਾਰਵਾਈ ਦੀ ਕੀ ਕਹਿਣਾ ਚਾਹੋਗੇ ਤੁਸੀਂ? ਮੈਂ ਡਾਕਟਰ ਹਰੀਸ਼ ਸ਼ਰਮਾ, ਨੈਸ਼ਨਲ ਪ੍ਰੈਜ਼ੀਡੈਂਟ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਸਾਡੀ ਮੀਟਿੰਗ ਹੋਈ ਹੈ ਜੀ,
ਜਿਹਦੇ ਵਿੱਚ ਸਾਡੇ ਮੈਂਬਰ ਨੇ ਸ਼੍ਰੀ ਗਿਆਨ ਚੰਦ ਜੀ, ਔਰ ਇਹ ਬਹੁਤ ਇਮਾਨਦਾਰ ਨੇ ਔਰ ਇੱਕ ਹਿਸਾਬ ਦੇ ਗਊ ਨੇ। ਇਹਨਾਂ ਦੇ ਕਤਲੇਆਮਾ ਇੱਕ ਹਮਲਾ ਹੋਇਆ ਜੀ ਗਮਟਾਲੇ ਪੁਲ ਉੱਤਰਦਿਆਂ ਹੀ, ਜਿਹਦੇ ਵਿੱਚ ਇਹਨਾਂ 'ਤੇ ਕਾਫੀ ਸੱਟਾਂ ਲਾਈਆਂ ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦੀ ਫੈਕਟਰੀ 'ਚ ਜਿਹੜੀ ਮਜੀਠਾ ਬਾਈਪਾਸ 'ਤੇ ਫੈਕਟਰੀ 'ਚ ਉਹਦੇ 'ਚ ਇੱਕ ਠੇਕੇਦਾਰ ਵੀ ਆ ਜੀ। ਇਹ ਉਹਦੇ 'ਚ ਪਹਿਲੇ ਠੇਕੇਦਾਰ ਸੀ, ਫਿਰ ਉਹ ਆਇਆ, ਇਹਨਾਂ ਨੂੰ ਉਸ ਠੇਕੇਦਾਰ ਅਤੇ ਔਰ ਉਹਦੇ ਦੋ ਲੜਕੇ ਨੇ ਉਹਨਾਂ 'ਤੇ ਸ਼ੱਕ ਆ ਜੀ ਵੀ ਮੇਰੇ 'ਤੇ ਹਮਲਾ ਉਹਨਾਂ ਨੇ ਕਰਵਾਇਆ। ਔਰ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਜਿਸ ਨੇ ਦਾਤਰ ਮਾਰੇ ਨੇ ਇਹਨਾਂ 'ਤੇ ਉਹ ਫੈਕਟਰੀ 'ਚ ਕੰਮ ਵੀ ਕਰਦਾ ਰਿਹਾ ਜੀ, ਉਹ ਠੇਕੇਦਾਰ ਕੋਲ ਲੱਗਾ ਵੀ ਰਿਹਾ। ਅਸੀਂ ਪੁਲਿਸ ਕਮਿਸ਼ਨ ਕੋਲ ਜਿਹੜਾ ਇਹਨਾਂ 'ਤੇ ਹਮਲਾ ਹੋਇਆ ਕਤਲ ਦਾ, ਉਹ ਇਹ ਮੰਗ ਕਰਦੇ ਹਾਂ ਕਿ ਇਰਾਦਾ ਕਤਲ ਦਾ ਇਹਨਾਂ 'ਤੇ ਪਰਚਾ ਦਰਜ ਕੀਤਾ ਜਾਵੇ। ਜੇ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਆਪਾਂ ਇੱਕ ਹਫ਼ਤੇ ਦਾ ਅਲਟੀਮੇਟ ਦਿੰਦੇ ਹਾਂ ਜੀ ਪ੍ਰਸ਼ਾਸਨ ਨੂੰ, ਨਹੀਂ ਤਾਂ ਅਸੀਂ ਭੰਡਾਰੀ ਪੁਲ ਜਾਮ ਕਰਾਂਗੇ। ਜਾਮ ਦੇ ਮਾਧਿਅਮ 'ਚ ਕੋਈ ਘਟਨਾ ਹੋਈ ਤਾਂ ਉਹਦਾ ਵੀ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਇੱਕ ਹਫ਼ਤੇ ਦਾ ਅਸੀਂ ਪੁਲਿਸ ਨੂੰ ਅਲਟੀਮੇਟ ਦਿੰਦੇ ਹਾਂ ਜੀ। ਦੇਖੋ ਜੀ, ਇਹ ਬਹੁਤ ਇਮਾਨਦਾਰ ਔਰ ਬਹੁਤ ਅੱਛੇ ਨੇ, ਕਿਸੇ ਨਾਲ ਕਦੀ ਮਾੜੀ ਨਹੀਂ ਚੰਗੀ ਨਹੀਂ, ਔਰ ਸਾਡੇ ਅੰਤਰਰਾਸ਼ਟਰੀ ਮਾਨਵਧਿਕਾਰ ਦੇ ਮੈਂਬਰ ਨੇ, ਕਿਸੇ ਨਾਲ ਮਾੜੀ ਚੰਗੀ ਨਹੀਂ ਕਰਦੇ। ਇਹਨਾਂ ਦੇ ਜਿਹੜਾ ਕਤਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ, ਬਹੁਤ ਮਾੜੀ ਗੱਲ ਆ। ਇਸ ਮਾਧਿਅਮ ਰਾਹੀਂ ਆਪਾਂ ਤੁਹਾਡੇ ਮਾਧਿਅਮ ਰਾਹੀਂ ਜੀ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਇਰਾਦਾ ਕਤਲ ਦਾ ਪਰਚਾ ਦਰਜ ਕਰੇ ਉਹਨਾਂ 'ਤੇ, ਨਾ ਕੀਤਾ ਤਾਂ ਧਰਨਾ ਦੇਵਾਂਗੇ ਭੰਡਾਰੀ ਪੁਲਿਸ 'ਤੇ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏ। ਮੌਕੇ 'ਤੇ ਪੁਲਿਸ ਵੀ ਪਹੁੰਚੀ ਸੀ, ਕੀ ਹਾਸਿਲ ਹੋਇਆ? ਮੌਕੇ 'ਤੇ ਪੁਲਿਸ ਪਹੁੰਚੀ ਸੀ ਜੀ, ਪੁਲਿਸ ਇੱਕ ਘੰਟੇ ਬਾਅਦ ਪਹੁੰਚੀ ਆ ਜਦੋਂ ਇਹਨਾਂ 'ਤੇ ਹਮਲਾ ਹੋਇਆ ਜੀ, ਇੱਕ ਘੰਟੇ ਬਾਅਦ ਪੁਲਿਸ ਪਹੁੰਚੀ ਆ। ਉਸ ਟਾਈਮ ਇਹ ਹਸਪਤਾਲ 'ਚ ਚਲੇ ਗਏ ਸੀ। ਮੈਂ ਬਾਲਕ੍ਰਿਸ਼ਨ ਸ਼ਰਮਾ, ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦਾ ਚੇਅਰਮੈਨ ਹੋਣ ਦੇ ਨਾਤੇ, ਅੱਜ ਕੱਲ੍ਹ ਜਿਹੜੀਆਂ ਸ਼ਹਿਰ ਦੇ ਵਿੱਚ ਲਗਾਤਾਰ ਵਾਰਦਾਤਾਂ ਹੁੰਦੀਆਂ ਨੇ, ਉਹਦੇ ਵਿੱਚ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਹੈ ਕਿ ਉਹਨਾਂ ਦੇ ਇੰਨੇ ਹੌਸਲੇ ਵੱਧ ਗਏ ਹੈ ਕਿ ਰਾਤ ਦੇ ਸਮੇਂ ਕੋਈ ਵੀ ਵਿਅਕਤੀ ਜਾਂ ਲੇਡੀਜ਼ ਰਾਤ ਦੇ ਸਮੇਂ ਨਹੀਂ ਨਿਕਲ ਪਾ ਰਹੀ, ਕਿਉਂਕਿ ਹਥਿਆਰਬੰਦ ਪੰਜ ਸੱਤ ਬੰਦਿਆਂ ਦਾ ਜਿਹੜਾ ਮਾਹੌਲ ਹੈ ਇਹ ਲੈ ਕੇ ਵਾਰਦਾਤਾਂ ਕਰ ਰਿਹਾ, ਔਰ ਜਿਹੜੇ ਰਾਹਗੀਰ ਨੇ ਉਹਨਾਂ ਨੂੰ ਜਾਨੀ ਨੁਕਸਾਨ ਪਹੁੰਚਾ ਰਿਹਾ। ਸੋ ਮੈਂ ਪ੍ਰਸ਼ਾਸਨ ਗਾੜੀ ਬੇਨਤੀ ਕਰਾਂਗਾ ਕਿ ਇਹਨਾਂ ਦੇ ਉੱਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਜਿੱਥੇ ਤੱਕ ਹਰਸ਼ ਜੀ ਨੇ ਦੱਸਿਆ ਕਿ ਇੱਕ ਉਹਨਾਂ ਦੇ ਆਪਣੇ ਗਰੁੱਪ ਦੇ ਬੰਦੇ ਹੈ ਗਿਆਨ ਚੰਦ ਜੀ, ਜਿਹੜੇ ਕਿ ਸਾਡੇ ਵੀ ਆਪਣੇ ਬੜੇ ਪੁਰਾਣੇ ਮਿੱਤਰ ਨੇ, ਉਹਨਾਂ ਦੇ ਨਾਲ ਵੀ ਇੱਕ ਗੁਮਟਾਲਾ ਪੁਲ ਦੇ ਉੱਤੇ ਇੱਕ ਵਾਰਦਾਤ ਹੋਈ ਹੈ ਜਿਹਦੇ ਵਿੱਚ ਉਹਨਾਂ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੋ ਉਹ ਪਤਾ ਨਹੀਂ ਕੁਦਰਤ ਵੱਲੋਂ ਉਹਨਾਂ ਦੇ ਉੱਤੇ ਪਰਮਾਤਮਾ ਨੇ ਹੱਥ ਰੱਖਿਆ, ਕਿਸ ਤਰ੍ਹਾਂ ਉਹਨਾਂ ਦਾ ਬਚਾਅ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਾਫੀ ਨੁਕਸਾਨ ਹੋਇਆ ਸਰੀਰ ਦਾ, ਹੱਥ ਵੀ ਟੁੱਟਾ, ਲੱਤਾਂ ਬਾਹਾਂ 'ਚ ਵੀ ਕਾਫੀ ਸੱਟਾਂ ਮਾਰੀਆਂ। ਪਤਾ ਨਹੀਂ ਇਹ ਜਿਹੜੇ ਲੋਕ ਨੇ ਆਪਣੀ ਕੁਛ ਪੈਸਿਆਂ ਦੇ ਖਾਤਰ ਲੋਕਾਂ ਦੇ ਉੱਤੇ ਜਾਨਲੇਵਾ ਹਮਲਾ ਕਰ ਰਹੇ ਨੇ। ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਇਹਨਾਂ 'ਤੇ ਉੱਤੇ ਨਕੇਲ ਕਸੀ ਜਾਵੇ, ਔਰ ਵਾਰਦਾਤ ਦੇ ਸਮੇਂ ਜਿਹੜੇ ਲੋਕ ਮੌਜੂਦਾ ਦਿਖਾਈ ਦੇ ਰਹੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਗਿਆਨ ਚੰਦ ਜੀ ਨੂੰ ਨਿਆਂ ਦਿੱਤਾ ਜਾਵੇ। ਔਰ ਮੈਂ ਇਹਨਾਂ ਤੁਹਾਡੇ ਸਾਰੇ ਪੁਲਿਸ ਦਾ, ਪ੍ਰਸ਼ਾਸਨ ਦਾ ਮੈਂ ਧੰਨਵਾਦ ਕਰਾਂਗਾ। ਹਮਾਰੇ ਫੇਸਬੁੱਕ ਪੇਜ ਕੋ ਲਾਇਕ, ਫਾਲੋ ਔਰ ਸ਼ੇਅਰ ਕਰੇ, ਸਾਥ ਹੀ ਯੂਟਿਊਬ ਚੈਨਲ ਕੋ ਲਾਇਕ ਕਰੇ, ਸਬਸਕ੍ਰਾਈਬ ਕਰੇ, ਔਰ ਤਾਜ਼ਾ ਖਬਰੋਂ ਕੇ ਲੀਏ ਬੈਲ ਆਈਕੋਨ ਕੋ ਦਬਾਨਾ ਨਾ ਭੂਲੇ।